सवाल मेरा वा के लोग पानी क्यों पींदे आ ते चलदे आ लोगां वल सवाल करदे दिमाग खांदे नाल मैं खपांदी आ अज मेरा मूड आ स्यापा पाउण दा खपाउण दा अज आवाम नूं करना वा मैं तंग चलो चलिए लोगां वल अस्सलाम वालेकुम वालेकुम सलाम की करण आए तुसी इत्थे ये समझ नहीं आया उर्दू बोलो क्या करने आया भाई यहां पे यहां बस घूमने आया मौसम देखने आया लोगों को देखने आया यहां पे क्या निजाम चल रहा है कैसे लोग है खूबसूरत है काले पीले सारे यहां पे मौजूद है ये देखने आया तो क्या देखा आप हमने ये देखा बस हमने बस हमारे को एक चीज ने मार दिया कौन सी चीज ने मार दिया हम इतने प्यारे गोरे गोरे और इतने काले कालों के साथ गर्लफ्रेंड घूमती है निकल गया अपने आप पे लानत भेजने लानत क्यों भेजे हम तो ये हैरान है इतना खूबसूरत पठान वहाँ किधर घूम रहे खूबसूरत पठान उधर कैमरे में देखना है ना कहाँ से आया भाई हम इधर तो मेन मार्केट से आया वैसे कराची के रहने वाले मेनू ना गुस्सा दिला रहे इन्होंने पता नहीं मैं बड़ी डाटी हाँ अच्छा दसो पानी जो है ना इंसान की एनर्जी है अगर पानी नहीं पिए ना तो इंसान आ जवाब ले अच्छा चलो ये पानी को छोड़ ये समझ नहीं आता अभी तेरे को देख के हमारे को एक शायरी याद आया आपको ये कहना पड़ेगा मैं हार गया चलो चलो सुनाओ कौन सी शेर और शायरी जाम पे जाम पीने से क्या फायदा सुबह तक तो सारी उतर जाएगी जाम पे जाम पीने से क्या फायदा सुबह तक तो सारी उतर जाएगी नहीं अब्बा कोई चंगा भी नस्ली सुना सकते हैं हमने आपके आंखों में भी है खुदा की कसम सारी उम्र नशे में गुजर जाएगी चलो चलिए किसी और ना गल बात करिए अस्सलाम वालेकुम वालेकुम सलाम चाचा जी की करन दे तुसी इत्थे आ रिक्शा चला रहे हैं बैरी जहाज बैरी जहाज है बैरी जहाज ही कितने साल तो चला रहे हो बैरी जहाज थोड़ी देर हुई 30 साल थोड़ी देर हुई 30 साल चाचा जी लौर दे हो नहीं पहले लिए थे सुन लौर दे कितने साल हो गए इत्थे हो गए 50 साल 30 साल होए तुसी रक्षा चलांदे 50 साल होए थोड़ी थोड़ी देर करके 50-50 साल गना रहे तुसी अच्छा चाचा जी ब्याह किथे तुहाडा लाहौर च होया के लिया होया नहीं थे हाय हाय क्यों नहीं होया तुहाडा ब्याह घर आले सोचदे ने मुंडे आले मनदे ने कुड़ी आले नहीं मनदे हां ते तुहाडी थोड़ी जी उम्र किन्नी आ थोड़ी जी उम्र 60 साल 60 साल बहुत थोड़ी हाले ते तुसी घर आले नु कदी गया नहीं मेरा ते रिश्ता कराओ किते मैं नहीं आ जांदा जिंदगी च बुड्ढी न्याणे फैमिली चाचा जी कहंदे बस इन्ना ही आ बुड्ढी दा मैं सोचूंगा मैं दुखी हो जाऊंगा ते मैनु दुखी ना कर ते चलो चलदे किसी होर नाल गलबात करदे आ 60 साल दा दुल्हा सानू लभिया सी हुण देखदे किसी होर नाल गलबात करदे अस्सलाम वालेकुम वालेकुम सलाम ये की करण आए ਐ ਫਿਰਨ ਟੁਰਨ ਆਇਆ ਵੈਸੇ ਕੀ ਹੋਰ ਕਰਨਾ ਅਸੀਂ ਮੇਰੇ ਨਾਲ ਐ ਦੋਸਤਾਂ ਨਾਲ ਆਇਆ ਅਸੀਂ ਆ ਫੁਗਰੇ ਸਾਰੇ ਤੁਹਾਡੇ ਦੋਸਤ ਆ ਉਹ ਨਹੀਂ ਨਹੀਂ ਮੇਰੇ ਉਹ ਦੋਸਤ ਖਲੇ ਆ ਇੱਥੇ ਦਿਓ ਐ ਸਰਗੋਦੀ ਦੇ ਆ ਅੱਛਾ ਸਰਗੋਦੀ ਉਹ ਤੋਂ ਕੀ ਕਰਨ ਆਇਆ ਇੱਥੇ ਜੋਬ ਕਰਨ ਆਇਆ ਫੋਟੋਗ੍ਰਾਫੀ ਵਾਲਾ ਨਹੀਂ ਮਾਤ ਤੇ ਪਹਿਲੇ ਇੰਨੀ ਵੱਜੀ ਸੀ ਇੱਥੇ ਆ ਕੇ ਵੱਜੀ ਆ ਨਹੀਂ ਨਹੀਂ ਪਹਿਲੇ ਦੀ ਵੱਜੀ ਹੋਈ ਆ ਮਜਬੂਰੀਆਂ ਦੀ ਤਾਰੇ ਅਸੀਂ ਇੱਥੇ ਕੰਮ ਕਰਨ ਆਇਆ ਹਾਂ ਨਹੀਂ ਮੈਂ ਚੱਲ ਸਵਾਲ ਵਾਲਾ ਆ ਜਾਂਦੇ ਆ 10 ਪਾਣੀ ਕਿਉਂ ਪੀਂਦੇ ਆਪਾਂ ਪਾਣੀ ਆਪਾਂ ਪੀਂਦੇ ਆ ਸਾਨੂੰ ਪਿਆਸ ਲੱਗਦੀ ਹੈ ਤਾਂ ਪੀਂਦੇ ਆ ਨਹੀਂ ਹਾਂ ਖਬਰ ਆ ਗਿਛੀ ਹੋਈ ਹੈ ਕਦੀ ਇੰਜ ਹੋਇਆ ਤੂੰ ਕਿਸੇ ਤੰਦੂਰ ਚ ਡਿੱਗ ਗਿਆ ਹੋਵੇ ਨਹੀਂ ਪੱਠੀ ਚ ਡਿੱਗ ਗਿਆ ਹੋਵੇ ਨਹੀਂ ਇੰਨੀ ਮੱਤ ਕਿ ਇੰਜ ਵੱਜ ਗਈ ਤੇਰੀ ਉਹ ਮੱਤ ਅੱਲਾ ਪਾਕ ਨੇ ਬਣਾਈ ਹੈ ਮੈਂ ਆਪ ਥੋੜੀ ਬਣਿਆ ਅੱਛਾ ਫੇਰ ਠੀਕ ਆ ਚੱਲ 10 ਪਾਣੀ ਕਿਉਂ ਪੀਂਦੇ ਆ ਮੈਂ ਹਾਰ ਗਿਆ ਨਹੀਂ ਆ ਰਹਾ ਨਹੀਂ ਆ ਰਿਹਾ ਜਵਾਬ ਨਹੀਂ ਆਂਦਾ ਹੱਥ ਮੰਨਣੀ ਪੈਣੀ ਨਹੀਂ ਪਿਛਲੀ ਦਫਾ ਤੁਹਾਡੀ ਵੀਡੀਓ ਦੇਖੀ ਸੀ ਇੱਕ ਮੁੰਡੇ ਨਾਲ ਤੁਹਾਡੀ ਵੀਡੀਓ ਬਣੀ ਸੀ ਉਹ ਜਿਹੜਾ ਕਹਿੰਦਾ ਸੀ ਤੁਹਾਡਾ ਸ਼ਾਦੀ ਕਰਨੀ ਆਹੋ ਨਿਆਣਾ ਸੀ ਨਿਆਣਾ ਸੀ ਉਹ ਸਿਆਣਾ ਸੀ ਨਿਆਣਾ ਨਹੀਂ ਸੀ ਸਿਆਣਾ ਸੀ ਅੱਛਾ ਕੋਈ ਸ਼ੇਰ ਓ ਸ਼ਾਇਰੀ ਆ
हां शहरी कांदी है सुनाओ ਕਿਵੇਂ ਯਾਦ ਆਈਏ ਯਾਰ ਗਰੀਬਾਂ ਦੀ ਤੇ ਕਹਿ ਬੱਲੇ ਯਾਦ ਦਿਵਾਈ ਨਹੀਂ ਕਹਿ ਦੱਸੇ ਨਹੀਂ ਰਾਹ ਸਾਡੇ ਜੁਗੀਆਂ ਦੇ ਤੇ ਕਿਉਂ ਜਿਹੜੇ ਜ਼ਹਿਨ ਤੇ ਆਈ ਨਹੀਂ ਹੁਣ ਉਹ ਤੋਂ ਕਿਉਂ ਵਾਪਸ ਮੋੜਿਆ ਆਇਆ ਹੈ ਔਰ ਜੇ ਦਵਾਈ ਕੇ ਸੱਜਣ ਬਣਾਣੀ ਬੇ ਬਰਮਿਆਂ ਗੈਰ ਦੇ ਲੜ ਲੱਗ ਕੇ ਸਤਿਆਨ ਸ਼ਰੀਕ ਅਸਾਈ ਇਹ ਕੋਈ ਕਿੱਸਾ ਸੁਣਾਏ ਜਾਂ ਸ਼ੇਰ ਸੁਣਾਏ ਸ਼ੇਰ ਹੈਗਾ ਔਰ ਤੁਹਾਨੂੰ ਕਿੱਸਾ ਲੱਗ ਰਿਹਾ ਲੰਬਾ ਸ਼ੇਰ ਆ ਤੇਰਾ ਭਰਾ ਨਹੀਂ ਲੱਗਦੇ ਤੇਰਾ ਹੀ ਲੱਗ ਰਿਹਾ ਨਹੀਂ ਰੰਗ ਤਾਂ ਵੀ ਲੱਗ ਨਹੀਂ ਮੇਰੇ ਸ਼ਾਇਰੀ ਦੀ ਗੱਲ ਕਰ ਰਹੇ ਹੋ ਅਸੀਂ ਤੁਹਾਨੂੰ ਰੈਪ ਸੁਣਾਉਂਦੇ ਆ ਕਿਹੜੀ ਗੱਲ ਹੈ ਰੈਪ ਸੁਣ ਲੈਂਦੇ ਆ ਪਹਿਲੇ ਮੇਰੇ ਸਵਾਲ ਦਾ ਜਵਾਬ ਇਧਰ ਆ ਹਾਂਜੀ ਮੇਰਾ ਮੁੰਡਾ ਹੈ ਅੱਜ ਚਲੋ ਦੱਸੋ ਤੁਸੀਂ ਲਾਹੌਰ ਦੇ ਹੋ ਹਾਂਜੀ ਲਾਹੌਰ ਸ਼ਹਿਰ ਦੀ ਸ਼ਾਦਬਾਗ ਏਰੀਏ ਦੇ ਰਹਿਣ ਵਾਲੇ ਆ ਦਾਦਾ ਦਾ ਬੁੱਢਾ ਦਾ ਕੋਈ ਅੱਗ ਲੱਗੀ ਸੀ ਅੱਗ ਲੱਗੀ ਸੀ ਮੈਂ ਬੁਝਾ ਕੇ ਜੋ ਬੱਚਿਆ ਹੋਏ ਜਿੰਦ ਤਾਂ ਮੇਰਾ ਭਰਾ ਆ ਸ਼ਾਇਦ ਮੈਂ ਕਿ ਬੱਚਿਆ ਬੁਝਾ ਮੈਂ ਬੁਝਾ ਕੇ ਆਇਆ ਅੱਗ ਬੜੀ ਮਾਠੀ ਗਈ ਸੀ ਸੱਦ ਕਰਕੇ ਇੰਜ ਦਾ ਹੋ ਗਿਆ ਐ ਤੇਲਾ ਦਾ ਕਰਮ ਹੀਗਾ ਬੜਾ ਚਿੱਟਾ ਸਾ ਤੋ ਤੁਪਾਣਾ ਕਾਲਾ ਹੋ ਗਿਆ ਯਾਰੇ ਕਿਸੇ ਦੀ ਬਦਵਾ ਲੱਗੀ ਬਦਵਾ ਨਹੀਂ ਲੱਗੀ ਕੰਮ ਕੀ ਕਰਦੇ ਹੋ ਕੰਮ 24 ਘੰਟੇ ਵੇਲੇ ਬਹੁਤ ਵਧੀਆ ਕੰਮ ਆ ਚਲੋ ਸਵਾਲ ਦਾ ਜਵਾਬ ਤੁਸੀਂ ਦੱਸਣਾ ਵਾ ਅਸੀਂ ਪਾਣੀ ਕਿਉਂ ਪੀਂਦੇ ਆ ਪਾਣੀ ਕਿਉਂ ਪੀਂਦੇ ਆ ਗਰਮੀ ਬੜੀ ਏ ਤਾਂ ਪੀਣਾ ਪੈਂਦਾ ਹੈ ਨਹੀਂ ਫਿਰ ਅਗਰ ਦੌੜ ਲਾਓ ਤਾਂ ਫਿਰ ਵੀ ਪੀਣਾ ਪੈਂਦਾ ਹੈ ਨਹੀਂ ਨਹੀਂ ਤਾਂ ਫਿਰ ਕਿਸਮਤ ਦਾ ਮਾੜਾ ਹੈਗਾ ਜਿਹੜਾ ਪਾਣੀ ਪੀਏਗਾ ਕਿਉਂਕਿ ਪਾਣੀ ਤੇ ਖੋਤੇ ਵੀ ਪੀਂਦੇ ਨੇ ਉਹ ਤੇ ਪਤਾ ਚੱਲ ਗਿਆ ਵਾ ਤੇਰੇ ਤੋਂ ਦੇਖੋ ਗਰਮੀ ਹੈ ਇਨਸਾਨ ਹੈ ਪਾਣੀ ਤੇ ਪੀਏਗਾ ਐਲੀਮੈਂਟ ਵੀ ਤੇ ਪਾਣੀ ਪੀਂਦੇ ਨੇ ਆਪਣੇ ਆਪ ਨੂੰ ਤੇ ਨਹੀਂ ਨਾ ਇਨਸਾਨਾਂ ਚ ਗਿਣ ਮੈਂ ਇਨਸਾਨ ਹੀ ਆ ਤੇ ਹੋਰ ਕੀ ਇਹਨੇ ਹੁਣੀ ਕਿ ਆਪ ਵੀ ਮੰਨਿਆ ਵਾ ਮੈਂ ਮੰਨਿਆ ਕਿਤੇ ਮੈਂ ਤੁਹਾਨੂੰ ਦੱਸਿਆ ਮੈਂ ਕਿ ਜਾਨਵਰੀ ਵੀ ਤੇ ਪਾਣੀ ਪੀਂਦੇ ਨੇ ਨਹੀਂ ਵੀਰੇ ਆ ਜਵਾਬ ਆਪਣੇ ਤੇ ਕੋਈ ਹੋਰ ਪੁੱਛ ਲਓ ਕਿਹੜੀ ਗੱਲ ਹੈ ਤੁਸੀਂ ਕਹ ਮੈਂ ਹਾਰ ਗਿਆ ਪਹਿਲੇ ਕੋ ਨਹੀਂ ਮੈਂ ਐਵੇਂ ਕਹਾਂ ਮੈਂ ਹਾਰ ਗਿਆ ਹਾਰ ਮੰਨੂਗੇ ਤੇ ਹੋਰ ਸਵਾਲ ਕਰਾਂਗੀ ਤੇ ਤੁਸੀਂ ਆਪ ਦੱਸ ਦਿਓ ਨਾ ਕੀ ਹੈ ਪਹਿਲੇ ਕੋ ਮੈਂ ਹਾਰ ਗਿਆ ਉਹ ਭਾਈ ਜ਼ਿੰਦਾ ਰਵਾਂਗਾ ਤੇ ਪਾਣੀ ਪੀਵਾਂਗਾ ਨਾ ਅੱਛਾ ਕੋਈ ਟੈਲੈਂਟ ਸ਼ੇਰੋ ਸ਼ਾਇਰੀ ਕੋਈ ਗਾਣਾ ਕੁਛ ਰੈਪ ਕਰਨੇ ਆ ਪੰਜਾਬੀ ਦੇ ਵਿੱਚ ਚਲੋ ਸੁਣਾਓ ਐ ਮੈਨੂੰ ਫਰਾ ਦਿਓ ਨਹੀਂ ਨਸ ਚੱਲਾ ਰਾਜਾ ਹੀ ਗੋੜ ਕਰਨਾ ਓਏ ਰਸ਼ ਘਟਾ ਦਿਓ ਕੀ ਹੋ ਗਿਆ ਓ ਗਰਮੀ ਹੈ ਕੀ ਗਰਮੀ ਓਏ ਗਰਮੀ ਹੈ ਕੱਲ ਹੋ ਜਾਏਗਾ ਆ ਬਾਈ ਜੀ ਪਾਸੇ ਪਾਸੇ ਹੋ ਜਾਓ ਸੋਣੀਏ ਹਰ ਨਕਸ਼ ਤੇਰਾ ਤਿੱਖਾ ਤੇਰੀ ਅੱਖੀਆਂ ਨੀਲੀ ਤੇ ਅਸਮਾਨ ਲੱਗੇ ਫਿੱਕਾ ਹੀੜੀਏ ਨੀ ਤੂੰ ਕਾਲਾ ਸੂਟ ਪਾ ਲੈ ਨਾਲੇ ਮੁਖੜੇ ਤੇ ਲਾ ਲੈ ਕਾਲਾ ਤਿੱਖਾ ਤੂੰ ਮੰਜ਼ਿਲ ਛੱਡ ਤੂੰ ਰਾਵਾ ਤੋਂ ਬਚੀ ਤੇ ਵੈੜੀਆਂ ਨੂੰ ਛੱਡ 11 ਦਿਨ ਗਾਵਾਂ ਸਾਹਮਣੇ ਰਹੀ ਸਾਰੀ ਦੁਨੀਆ ਨਾਲ ਲੜਨ ਨੂੰ ਤੇਰਾ ਮਨ ਕਰੇ ਯਾ ਮੁਖੜੇ ਤੋਂ ਹਟਾਈ ਨਾ ਹਸੀ ਤੇਰੇ ਵੇਖ ਵੇਖ ਜਿੰਦੇ ਸਾਰੇ ਅਸੀਂ ਹਾਂਜੀ ਕੋਈ ਹੋਰ ਸੁਣਾਵਾ ਵੀਰੇ ਪਾਣੀ ਤੋਂ ਡਰ ਲੱਗਦਾ ਪਾਣੀ ਰਾਵੀ ਦੇ ਕੋਲ ਰਹਿੰਦੇ ਪਾਣੀ ਦੀ ਕਾਟੀ ਟੈਨਸ਼ਨ ਹੈ ਨਹੀਂ ਨਾ ਵੀ ਲਿਆ ਕਰ ਸਾਲ ਦੇ ਵਿੱਚ ਇੱਕ ਵਾਰੀ ਨਹਾਈਦਾ ਲੱਗ ਰਿਹਾ ਵਾ ਮੈਨੂੰ ਸਾਲ 'ਚ ਇੱਕ ਵਾਰੀ ਨਹਾਦਾ ਚਲੋ ਜਾਲਦੇ ਕਿਸੇ ਹੋਰ ਨਾਲ ਗੱਲਬਾਤ ਕਰਦੇ ਆ ਨਾਲੇ ਬ੍ਰੇਕ ਦਾ ਵਕਤ ਹੋ ਗਿਆ ਤੁਸੀਂ ਕਿਤੇ ਨਹੀਂ ਜਾਣਾ ਚੈਨਲ ਨਹੀਂ ਬਦਲਾ ਮੈਂ ਜਲਦੀ ਵਾਪਸ ਆਉਂਗੀ ਖੜ ਜਾਓ ਸਬਰ ਚਲੋ ਚੱਲੀਏ ਬ੍ਰੇਕ